ਦੋਸਤੋ, ਜੇਕਰ ਤੁਸੀਂ ਵੀ ਬਦਲਦੇ ਮੌਸਮ 'ਚ ਖੰਘ ਤੋਂ ਪਰੇਸ਼ਾਨ ਹੋ, ਖੰਘ ਇੱਕਦਮ ਛਿੜਦੀ ਹੈ, ਹੁੱਥੂ ਆਉਂਦਾ ਹੈ, ਹੁੱਥੂ ਦੇ ਨਾਲ ਸਾਹ ਰੁਕ ਜਾਂਦਾ ਹੈ, ਇਹ ਐਕਿਊਪ੍ਰੈਸ਼ਰ ਦਾ ਪੁਆਇੰਟ ਹੁੰਦਾ। ਗੂਠੇ ਦੀ ਆਹ ਵਾਲੀ ਹੱਡੀ ਜਿਹੜੀ ਹੈ ਇਹਦੇ ਬਿਲਕੁਲ ਸੈਂਟਰ ਦੇ ਵਿੱਚ ਇਸ ਜਗ੍ਹਾ 'ਤੇ ਤੁਸੀਂ ਕਲੌਕਵਾਈਜ਼ ਐਂਟੀ ਕਲੌਕਵਾਈਜ਼ ਪ੍ਰੈਸ਼ਰ ਦੇ ਸਕਦੇ ਹੋ ਜਾਂ ਫਿਰ ਹਲਕਾ ਜਿਹਾ ਤੇਲ ਲਗਾ ਕੇ ਇਸ ਤਰ੍ਹਾਂ ਮਸਾਜ ਕਰ ਸਕਦੇ ਹੋ। ਇਸ ਤਰ੍ਹਾਂ ਦੀ ਖੰਘ ਨੂੰ ਸਪੋਸਮੈਟਿਕ ਕਫ ਕਹਿੰਦੇ ਨੇ, ਤੇ ਜਿਹੜਾ ਇੱਕਦਮ ਛਿੜਦੀ ਹੈ ਤੇ ਨਾਲ ਸਾਹ ਵੀ ਰੁਕਦਾ। ਇਸ ਖੰਘ ਦੇ ਵਿੱਚ ਇਸ ਪੁਆਇੰਟ 'ਤੇ ਪ੍ਰੈਸ਼ਰ ਦੇਣ ਦੇ ਨਾਲ ਤੁਹਾਨੂੰ ਫਰਕ ਪਏਗਾ। ਧੰਨਵਾਦ ਜੀ।